Optics and laser part 2. Next topic is interaction of light with matter. For designing or using a laser, we come across the interaction of light electromagnetic waves with matter. This interaction occurs within the gain medium and also a Windows mirror optical modulators installed within a laser cavity and the other associated optics. So we shall consider a propagation of light through transparent or partially transparent material. ਓਕੇ ਕਹਿੰਦੇ ਆ ਜਿਹੜੀ ਇੰਟਰੈਕਸ਼ਨ ਆਫ ਲਾਈਟ ਹੈ ਇਹਨੂੰ ਬਹੁਤ ਸਾਰੀ ਚੀਜ਼ਾਂ 'ਚ ਯੂਜ਼ ਕੀਤਾ ਜਾਂਦਾ ਜਿਵੇਂ ਵਿੰਡੋ ਮਿਰਰਸ ਆਪਟੀਕਲੀ ਮੈਡੂਲੇਟਰਸ ਇੰਸਟਾਲਡ ਐਂਡ ਵਿਦਿਨ ਦ ਲੇਜ਼ਰ ਕੈਵਿਟੀ ਬਹੁਤ ਸਾਰੀਆਂ ਚੀਜ਼ਾਂ ਜਿਹਦੇ 'ਚ ਇਸ ਚੀਜ਼ ਦਾ ਮਤਲਬ ਕਿ ਇਸ ਪ੍ਰੋਸੈਸ ਜਾਂ ਸਾਰੇ ਟੈਕਨੀਕਸ ਦਾ ਯੂਜ਼ ਹੁੰਦਾ ਹੈ ਬਿਕੋਜ਼ ਆਫ ਨਨ ਟਰਾਂਸਪੇਰੈਂਟ ਮਟੀਰੀਅਲ ਡੂ ਨਾਟ ਅਲਾਉ ਲਾਈਟ ਟੂ ਪਾਸ ਥਰੂ ਦੈਮ ਹੁਣ ਉਹ ਕੀ ਕਹਿੰਦੇ ਜਿਹੜੇ ਨਨ ਟਰਾਂਸਪੇਰੈਂਟ ਮੀਡੀਅਮਸ ਹੁੰਦੇ ਆ ਆਪਾਂ ਨੂੰ ਪਤਾ ਹੀ ਹੈ ਜਿਹੜੇ ਨਨ ਟਰਾਂਸਪੇਰੈਂਟ ਜਿਵੇਂ ਪਲਾਸਟਿਕ ਹੋ ਗਿਆ ਵੁੱਡ ਹੋ ਗਈ ਹੈ ਨਾ ਇਹ ਆਪਣੇ ਆਪ 'ਚ ਲਾਈਟ ਨੂੰ ਪਾਸ ਕਰਵਾਉਣ ਦੀ ਮਤਲਬ ਕਿ ਲਾਈਟ ਨੂੰ ਪਾਸ ਨਹੀਂ ਕਰਵਾ ਸਕਦੇ ਅਲਾਓ ਨਹੀਂ ਕਰਦੇ ਇਹ ਲਾਈਟ ਨੂੰ ਪਾਸ ਕਰਵਾਉਣ ਲਈ ਇਸ ਕਰਕੇ ਆਪਣੇ ਕੋਲ ਇਸੇ ਬੇਸ 'ਤੇ ਆਪਣਾ ਨੈਕਸਟ ਟੋਪਿਕ ਹੈਗਾ ਐਬਜ਼ੋਰਪਸ਼ਨ ਆਫ ਲਾਈਟ ਕੋਈ ਵੀ ਇੱਕ ਹੁੰਦੀ ਹੈ ਐਡਜ਼ੋਰਪਸ਼ਨ ਇੱਕ ਹੁੰਦੀ ਹੈ ਐਬਜ਼ੋਰਪਸ਼ਨ ਐਬਜ਼ੋਰਪਸ਼ਨ ਕੀ ਹੈ ਕਿਸੇ ਸਰਫੇਸ 'ਤੇ ਲਾਈਟ ਦਾ ਪੈਣਾ ਜਾਂ ਕਿਸੇ ਵੀ ਮਟੀਰੀਅਲ ਦਾ ਪੈਣਾ ਸਿਰਫ ਓਨਲੀ ਸਰਫੇਸ 'ਤੇ ਔਰ ਐਡਜ਼ੋਰਪਸ਼ਨ ਕੀ ਹੁੰਦਾ ਸਰਫੇਸ ਦੇ ਅੰਦਰ ਤੱਕ ਐਡਜ਼ੋਰਬ ਹੋ ਜਾਣਾ ਹੁਣ ਆਪਾਂ ਗੱਲ ਕਰਦੇ ਹਾਂ ਐਬਜ਼ੋਰਪਸ਼ਨ ਦੀ when the light is incident on the substance there may occur reflection transmission absorption scattering of light at varying degrees depending upon the nature of the substance ਇਹ ਸਾਰੇ ਜਿਹੜੇ ਵੀ ਪ੍ਰੋਸੈਸ ਹੈ ਉਹ ਕਿਸੇ ਵੀ ਬੋਡੀ ਦੇ ਨੇਚਰ 'ਤੇ ਡਿਪੈਂਡ ਕਰਦੀ ਹੈ ਉਹ ਕਿਸ ਤਰ੍ਹਾਂ ਨਾਲ ਬਿਹੇਵ ਕਰਦੀ ਹੈ when the light wave incident on the transparent medium the incident energy get transformed into a energy of motion of the atoms and materials and their loss of energy and hence the intensity of light decreases with distance and we say that medium absorb light ਆਪਾਂ ਕਈ ਵਾਰੀ ਦੇਖਦੇ ਹਾਂ ਜਿਹੜੀ ਲਾਈਟ ਦੀ ਇੰਟੈਂਸਿਟੀ ਹੁੰਦੀ ਹੈ ਕਈ ਵਾਰੀ ਕੀ ਆਮ ਹੀ ਦੇਖਣ ਨੂੰ ਮਿਲਦਾ ਜਿਹੜੀ ਲਾਈਟ ਦੀ ਇੰਟੈਂਸਿਟੀ ਆ ਆਲਵੇਜ਼ ਜਦੋਂ ਡਿਸਟੈਂਸ ਜ਼ਿਆਦਾ ਟਰੈਵਲ ਕਰਦੀ ਜਾਂਦੀ ਹੈ ਜਿਵੇਂ ਰੋਸ਼ਨੀ ਇੱਕ ਤਰਫ ਤਾਂ ਬਹੁਤ ਹੀ ਜ਼ਿਆਦਾ ਜਿੱਥੇ ਉਹ ਸਟਾਰਟ ਹੁੰਦੀ ਪਈ ਹੈ ਜਿਵੇਂ ਟੋਰਚ ਲਾਈਟ ਦੇ ਸ਼ੁਰੂਆਤ 'ਤੇ ਤਾਂ ਬਹੁਤ ਹੀ ਜ਼ਿਆਦਾ ਰੋਸ਼ਨੀ ਹੈ ਜਦੋਂ ਡਿਸਟੈਂਸ ਵੱਧਦਾ ਜਾਏਗਾ ਤਾਂ ਉਹਦੀ ਲਾਈਟ ਘੱਟ ਹੁੰਦੀ ਜਾਏਗੀ ਕਿਉਂਕਿ ਜਿਹੜੀ ਇੰਟੈਂਸਿਟੀ ਹੈ ਉਹ ਇਨਵਰਸਲੀ ਪ੍ਰਪੋਰਸ਼ਨਲ ਹੈ ਉਹਦੇ ਡਿਸਟੈਂਸ 'ਤੇ ਹੁਣ ਆਪਾਂ ਲੈਟ ਕਰਦੇ ਹਾਂ I naught intensity of instant beam of light falling on the transparent material ਆਪਾਂ ਕੋਈ ਵੀ ਟਰਾਂਸਪੇਰੈਂਟ ਮਟੀਰੀਅਲ ਲੈਣਾ ਐਜ਼ ਅ ਗਲਾਸ ਉਹਦੇ 'ਤੇ ਆਪਾਂ ਇੱਕ ਲਾਈਟ ਫੋਲ ਕਰਵਾਈ ਹੈ ਜਿਹਦੀ ਇੰਟੈਂਸਿਟੀ ਹੈ I naught ਐਂਡ I ਇਜ਼ ਦਾ ਇੰਟੈਂਸਿਟੀ ਆਫ ਲਾਈਟ ਹੁਣ ਜਿਹੜੀ I ਹੈ ਉਹ ਇੰਟੈਂਸਿਟੀ ਆਫ ਲਾਈਟ ਹੈ I naught ਹੈ ਇੰਸੀਡੈਂਟ ਬੀਮ ਦੀ ਹੈ ਇਹਨਾਂ ਦੋਨਾਂ 'ਚ ਫਰਕ ਦੇਖ ਲਓ I naught ਹੈ ਇੰਸੀਡੈਂਟ ਬੀਮ ਹੈ I ਹੈ intensity of light ਹੈ after they penetrating the material from thickness r ਪੈਨੀਟਰੇਟ ਕਰਦੀ ਹੈ ਜਦੋਂ ਕਿਸੇ ਮਟੀਰੀਅਲ ਦੇ ਅੰਦਰ ਤਾਂ ਉਹਦੀ ਜਿਹੜੀ ਥਿਕਨੈਸ ਹੈ ਉਹਨੂੰ ਆਪਾਂ ਐਕਸ ਮੰਨਿਆ ਜਿਵੇਂ ਇਸ ਡਾਇਗਰਾਮ 'ਚ ਦਿਖਾਇਆ ਗਿਆ ਇਹਦੀ ਥਿਕਨੈਸ ਹੈ I naught ਹੈ ਬੀਮ ਹੈ ਲਾਈਟ ਦੀ I ਕੀ ਹੈ ਇੰਟੈਂਸਿਟੀ ਆਫ ਲਾਈਟ ਹੈ if di is a decrease of intensity di ਕੀ ਹੈ rate of change of intensity on traveling a additional distance dx ਜਦੋਂ ਉਹ di ਕੀ ਹੈ ਚੇਂਜ ਹੈ ਜਦੋਂ ਉਹ dx ਡਿਸਟੈਂਸ ਟਰੈਵਲ ਕਰਦੀ ਹੈ ਆ ਕੀ ਹੈ ਰੇਟ ਆਫ ਚੇਂਜ ਆਫ ਡਿਕਰੀਜ਼ ਕਿਉਂਕਿ ਮਾਈਨਸ ਸਾਈਨ ਹੈ ਕੀ ਆ ਡਿਕਰੀਜ਼ ਨੂੰ ਡਿਨੋਟ ਕਰਦਾ ਹੈ ਇੰਟੈਂਸਿਟੀ 'ਚ then decrease the intensity is proportional to the intensity of radiation lights we know that the intensity is decreased with distance ਸੋ ਆਪਾਂ ਨੂੰ ਆਹ ਵਾਲਾ ਐਕਸਪ੍ਰੈਸ਼ਨ ਨੂੰ ਦੇਖਣ ਨੂੰ ਮਿਲਦਾ ਆ ਜਿਹੜੀ ਪ੍ਰੋਪੋਰਸ਼ਨੈਲਿਟੀ ਦਾ ਨੂੰ ਹਟਾ ਕੇ ਸਾਈਨ ਨੂੰ ਹਟਾ ਕੇ ਆਪਣੇ ਕੋਲ ਮਿਊ ਕੌਨਸਟੈਂਟ ਆ ਗਿਆ ਹੁਣ ਇੱਥੇ ਆਪਾਂ ਵੇਰੀਏਬਲ ਸੈਪਰੇਸ਼ਨ ਫੋਰਮ ਲਗਾਉਣੀ ਹੈ ਇੰਟੀਗ੍ਰੇਸ਼ਨ ਦੀ ਸਭ ਤੋਂ ਪਹਿਲਾਂ ਆਪਾਂ ਇੱਥੇ ਵੇਰੀਏਬਲ ਨੂੰ ਸੈਪਰੇਟ ਕਰਾਂਗੇ I ਇਹਦੇ ਥੱਲੇ ਚਲੀ ਗਈ dx ਨੂੰ ਉੱਧਰਲੀ ਸਾਈਡ ਲੈ ਜਾਵਾਂਗੇ where the mu is constant of proportionality is called a absorption coefficient of the material and negative sign means that intensity of light goes to decreasing with increasing distance
ਹੁਣ ਆਪਾਂ ਦੋ ਲਿਮਿਟ ਚੱਕਣੀ ਹੈ x0 ਟੂ x ਤੱਕ। ਆਪਣੇ ਕੋਲੇ x0 ਕੀ ਹੈ, ਉਹਦੀ ਸ਼ੁਰੂਆਤੀ ਲਿਮਿਟ ਹੈਗੀ ਹੈ ਜਿੱਥੇ ਆ ਡਿਸਟੈਂਸ ਬਿਲਕੁਲ 0 ਹੈ। x ਕੀ ਹੈ, ਜਿੱਥੇ ਉਹਦੀ ਥਿਕਨੈਸ x ਹੋ ਜਾਵੇ। ਤਾਂ ਇੱਥੇ ਆਪਾਂ ਦੋ ਲਿਮਿਟਸ ਲੈਣੀਆਂ ਹੈਗੀਆਂ 0 ਟੂ x ਤੱਕ। ਤਾਂ ਇੱਥੇ ਆਪਾਂ ਇੰਟੀਗ੍ਰੇਟ ਕਰਨਾ I0 ਟੂ I ਐਂਡ 0 ਟੂ x। ਇੰਟੀਗ੍ਰੇਟ ਕਿਵੇਂ ਕਰਦੇ ਹਾਂ ਆਪਾਂ, I ਹੈ 1/x ਦੀ ਇੰਟੀਗ੍ਰੇਸ਼ਨ ਕੀ ਹੁੰਦੀ ਹੈ log x, log x ਹੁੰਦੀ ਹੈ। ਇਹਦੀ ਇੰਟੀਗ੍ਰੇਸ਼ਨ ਕਰਤੀ log ਬੇਸ e ਆਇਆ, ਇਹਦੀ ਲਿਮਿਟਸ ਪੁੱਟ ਹੋਣਗੀਆਂ ਮਾਈਨਸ ਮਿਊ x ਦੀ ਇੰਟੀਗ੍ਰੇਸ਼ਨ ਕੀਤੀ। ਜਦੋਂ ਵੀ ਆਪਾਂ ਕਿਸੇ ਕੌਂਸਟੈਂਟ ਦੀ, ਮੰਨ ਲਓ ਇੱਥੇ 1 ਹੈ, ਕਿਸੇ ਵੀ ਕੌਂਸਟੈਂਟ ਦੀ ਆਪਾਂ ਇੰਟੀਗ੍ਰੇਸ਼ਨ ਕਰਦੇ ਹਾਂ ਤਾਂ ਉਹ ਆਪਣੇ ਕੋਲੇ ਉਹਦੀ ਇੰਟੀਗ੍ਰੇਸ਼ਨ x ਆਉਂਦੀ ਹੈ 0 ਟੂ x। ਦੈਨ ਆਪਣੇ ਕੋਲੇ ਫੋਰਮ ਬਣ ਕੇ ਆ ਗਈ I0/E0। ਹੁਣ ਜਿਹੜਾ ਲੋਗੈਰੀਥਮ ਹੈ, ਲੋਗੈਰੀਥਮ ਉੱਧਰਲੀ ਜਾ ਕੇ ਐਕਸਪੋਨੈਂਸ਼ੀਅਲ ਫੰਕਸ਼ਨ ਬਣ ਗਿਆ। ਤਾਂ ਆਪਾਂ ਕੀ ਦੇਖਦੇ ਹਾਂ, ਅਗਰ ਆਪਾਂ x ਦੀ ਥਾਂ 'ਤੇ 0 ਲੈਂਦੇ ਹਾਂ, x ਇਕੁਅਲ ਟੂ 0 ਲੈਂਦੇ ਹਾਂ, ਤਾਂ ਇੱਥੇ ਅਗਰ ਆਪਾਂ x0 ਪੁੱਟ ਕਰਦੇ ਹਾਂ, ਕਿਸੇ ਦੀ ਪਾਵਰ 0 ਇਕੁਅਲ ਟੂ 1 ਹੋ ਜਾਂਦਾ ਹੈ। ਅਤੇ ਅਗਰ ਆਪਾਂ x ਇਨਫਿਨਿਟੀ ਲੈਂਦੇ ਹਾਂ, ਅਗਰ ਆਪਣੇ ਕੋਲੇ e ਦੀ ਪਾਵਰ ਮਾਈਨਸ ਇਨਫਿਨਿਟੀ ਹੈ, ਜਿਵੇਂ ਇੱਥੇ ਆ ਮਾਈਨਸ ਦਾ ਸਾਈਨ ਲੱਗਿਆ ਹੋਇਆ, 1/ਇਨਫਿਨਿਟੀ ਕੀ ਹੁੰਦਾ 0, e ਦੀ ਪਾਵਰ 0, ਕਿਸੇ ਦੀ ਪਾਵਰ ਇਨਫਿਨਿਟੀ ਹੁੰਦੀ ਹੈ 0। ਅਗਰ e ਦੀ ਪਾਵਰ 0 ਹੋਵੇ ਤਾਂ 1 ਹੁੰਦੀ ਹੈ, ਅਗਰ e ਦੀ ਪਾਵਰ ਇਨਫਿਨਿਟੀ ਹੋਵੇ ਮਾਈਨਸ 1/e ਦੀ ਪਾਵਰ ਇਨਫਿਨਿਟੀ, ਆ ਕੀ ਹੋ ਗਿਆ ਆਪਣੇ ਕੋਲੇ 0 ਹੋ ਗਿਆ ਟੋਟਲ। ਪੂਰੇ ਨੂੰ 1/e ਦੀ ਪਾਵਰ ਇਨਫਿਨਿਟੀ ਇਕੁਅਲ ਟੂ 0। ਨੈਕਸਟ ਆਪਣੇ ਕੋਲ ਐਕਸਪ੍ਰੈਸ਼ਨ, ਇਹਨੂੰ ਕੰਟੀਨਿਊ ਕਰਦੇ ਹਾਂ ਆਪਾਂ। ਇਫ ਵੀ ਪਲੋਟ ਏ ਗ੍ਰਾਫ ਬਿਟਵੀਨ ਦ ਇੰਟੈਂਸਿਟੀ ਐਂਡ ਟਰਾਂਸਮਿਟਡ ਲਾਈਟ ਐਂਡ the thickness x of absorbing material then the graph as shown in figure। ਆਪਾਂ ਜਦੋਂ ਆਪਣੇ ਪੂਰੇ ਐਕਸਪ੍ਰੈਸ਼ਨ ਦਾ ਇੱਕ ਗ੍ਰਾਫ ਪਲੋਟ ਕਰਦੇ ਹਾਂ ਤਾਂ ਆਪਾਂ ਨੂੰ ਇਸ ਤਰ੍ਹਾਂ ਦਾ ਗ੍ਰਾਫ ਮਿਲਦਾ ਹੈ। ਇੱਧਰ ਆਪਣੇ ਕੋਲੇ ਐਕਸ ਐਕਸਿਸ ਕਿਹਨੂੰ ਡਿਨੋਟ ਕਰਦੀ ਹੈ, ਥਿਕਨੈਸ ਨੂੰ ਕਰਦੀ ਹੈ। ਵਾਈ ਐਕਸਿਸ ਟਰਾਂਸਮਿਟਡ ਇੰਟੈਂਸਿਟੀ ਨੂੰ ਡਿਨੋਟ ਕਰਦੀ ਹੈ। ਆਪਾਂ ਐਕਸਪ੍ਰੈਸ਼ਨ ਤੋਂ ਕੱਢ ਹੀ ਲਿਆ। ਆਪਣੇ ਕੋਲੇ ਜਿਹੜਾ ਐਕਸਪ੍ਰੈਸ਼ਨ ਆਇਆ ਸੀ, ਅਗਰ ਉਹਦੇ ਅੰਦਰ ਆਪਾਂ ਐਕਸ ਦੀ ਜਗ੍ਹਾ 'ਤੇ 1 ਪੁੱਟ ਕਰੀਏ ਤਾਂ -1 ਆ ਜਾਏਗੀ। ਆ ਕੀ ਕਹਿੰਦੇ ਆਪਣੇ ਐਕਸਪ੍ਰੈਸ਼ਨ ਦਾ ਰਿਜ਼ਲਟ ਕੀ ਆਇਆ, ਐਬਜ਼ੋਰਬਿੰਗ ਕੋਫੀਸ਼ੀਐਂਟ ਆਫ ਮਟੀਰੀਅਲ ਇਜ਼ ਦਾ reciprocal of the thickness after which the intensity of light fall to 1/e times of the original intensity। speed of light in a medium। ਸਪੀਡ ਆਫ ਲਾਈਟ ਆਪਾਂ ਨੂੰ ਕੀ ਕਹਿੰਦੀ ਆ, ਆਪਾਂ ਜਾਣਦੇ ਹਾਂ c ਇਕੁਅਲ ਟੂ 1/μ0। ਆਪਾਂ ਪਹਿਲੀਆਂ ਕਲਾਸਿਸ 'ਚ ਕਰ ਚੁੱਕੇ ਹਾਂ ਇਸ ਐਕਸਪ੍ਰੈਸ਼ਨ ਨੂੰ, ਹੁਣ ਆਪਾਂ ਡਰਾਈਵ ਨਹੀਂ ਕਰਾਂਗੇ। ਇਹਦੀ ਸਿੰਪਲ ਵੈਲਿਊ ਆਪਾਂ ਯਾਦ ਵੀ ਰੱਖ ਸਕਦੇ ਹਾਂ। μ0 ਹੁੰਦਾ 4π × 10⁻⁷ ਹਰਟਸ ਮੀਟਰ ਪਰ ਮੀਟਰ। μ0 ਹੁੰਦੀ ਹੈ 8.8542 × 10⁻12 f ਪਰ ਮੀਟਰ। ਮਿਊ ਹੁੰਦਾ ਆਪਣੇ ਕੋਲੇ 1/, ਜਿਵੇਂ c ਹੈ, c ਨੂੰ ਆਪਾਂ μ0 E0 ਐਵੇਂ ਲਿਖ ਸਕਦੇ ਹਾਂ। ਆਪਣੀ ਹੁੰਦੀ ਹੈ ਸਪੀਡ ਆਫ ਲਾਈਟ, ਜਿਹੜੀ ਆਮ ਵੈਲੋਸਿਟੀ ਹੁੰਦੀ ਆ 1/μe ਹੁੰਦੀ ਹੈ √। ਠੀਕ ਹੈ, ਜਦੋਂ ਆਪਾਂ ਇਹਨਾਂ ਦੋਵਾਂ ਦਾ ਲਵਾਂਗੇ, ਕਿਉਂਕਿ ਆਪਣੇ ਕੋਲੇ μr ਕੀ ਹੈ, ਰਿਫਰੈਕਟਿਵ ਪਰਮੀਏਬਿਲਿਟੀ ਨੂੰ ਡਿਨੋਟ ਕਰਦੀ ਹੈ। ਆਪਣੇ ਕੋਲੇ ਐਪਸਾਈਲਨ r ਕੀ ਹੈ, ਰਿਲੇਟਿਵ ਪਰਮਿਟਿਵਿਟੀ ਨੂੰ ਡਿਨੋਟ ਕਰਦੀ ਹੈ। ਆਪਾਂ ਨੂੰ ਪਤਾ ਜਿਹੜਾ ਆਪਣੇ ਕੋਲੇ ਰਿਫਰੈਕਟਿਵ ਇੰਡੈਕਸ ਹੈ, ਕਿਸੇ ਬੁੱਕਸ ਉਹਨੂੰ ਮਿਊ ਨਾਲ ਵੀ ਡਿਨੋਟ ਕੀਤਾ ਹੁੰਦਾ, ਕਿਸੇ 'ਚ ਈਟਾ ਨਾਲ ਵੀ। ਈਟਾ ਕੀ ਹੁੰਦਾ ਆਪਣੇ ਕੋਲੇ ਰਿਫਰੈਕਟਿਵ ਇੰਡੈਕਸ, ਉਹ ਕੀ ਹੁੰਦਾ c/v। ਆਪਾਂ ਈਟਾ ਆਪਣੇ ਕੋਲੇ ਇੱਕ ਈਟੇ ਦੀ ਵੈਲਿਊ ਆ ਵੀ ਹੁੰਦੀ ਹੈ √μr ਐਪਸਾਈਲਨ r। ਜਦੋਂ ਆਪਾਂ ਇਹਨੂੰ ਦੇਖਿਆ, ਆਪਣੇ ਕੋਲ ਐਕਸਪ੍ਰੈਸ਼ਨ ਇੱਥੋਂ ਆਇਆ, ਆਪਾਂ ਕੀ ਕੀਤਾ c/v। c ਦੀ ਵੈਲਿਊ ਕੀ ਸੀ 1/μr ਐਪਸਾਈਲਨ r। ਠੀਕ ਹੈ, ਈਟਾ v ਦੀ ਵੈਲਿਊ ਇੱਧਰੋਂ ਆ ਗਈ, ਇਸ ਪੂਰੀ ਚੀਜ਼ ਨੂੰ ਇੱਥੇ ਪੁੱਟ ਕਰਤਾ ਤਾਂ ਆਪਣੇ ਕੋਲੇ ਆ ਵੈਲਿਊ ਆ ਗਈ। ਹੁਣ ਉਹਨੇ ਕਿਹਾ ਅਗਰ μr ਆਪਣੇ ਕੋਲੇ ਇਕੁਅਲ ਟੂ 1 ਹੋ ਗਿਆ ਤਾਂ ਆਪਣੇ ਕੋਲੇ ਸਿੰਪਲ ਐਪਸਾਈਲਨ ਦੀ ਟਰਮ 'ਚ ਵੈਲਿਊ ਆ ਗਈ। ਦਿਸ ਵੈਲਿਊ ਇਜ਼ ਈਟਾ ਇਜ਼ ਦਾ ਕੁਆਇਟ ਗੁੱਡ ਫॉर the most non-planar material including the most gases and non-polar solids like polystyrene। For polar molecules like water and agreement they are poor because they have static polarizability। The refractive index of the given medium change significantly with wavelength over the near infrared, visible and short wavelength, as it is responsible for the velocity of dispersion of effect of light।
ਉਹ ਕੀ ਕਹਿੰਦੇ ਆ, ਜਿਵੇਂ ਜਿਵੇਂ ਆਪਣੀ ਇੰਟਰਾਰੈਡ ਵੇਵਲੈਂਥ ਤੋਂ ਸ਼ਾਰਟਰ ਵੇਵਲੈਂਥ, ਜਦੋਂ ਆਪਣੀ ਜਿਹੜੀ ਆਪਣੀ ਰੇਡੀਏਸ਼ਨਸ ਹੈਗੀਆਂ ਲਾਰਜਰ ਵੇਵਲੈਂਥ ਟੂ ਸ਼ਾਰਟਰ ਵੇਵਲੈਂਥ ਤੱਕ ਮੂਵ ਕਰਨਗੀਆਂ ਤਾਂ ਉਹਨਾਂ 'ਚ ਸੈਪਰੇਸ਼ਨ ਆਉਂਦੀ ਜਾਏਗੀ। ਸੈਪਰੇਸ਼ਨ ਆਫ ਵੈਲੋਸਿਟੀ ਲਾਈਕ ਗਰੁੱਪ ਵੈਲੋਸਿਟੀ ਹੋ ਗਿਆ, ਮਤਲਬ ਕਿ ਉਹ ਜਿਹੜੀ ਆਪਣੀ ਇਕੱਲੀ ਸੇਮ ਵੈਲੋਸਿਟੀ ਨਾਲ ਹੈ ਬਹੁਤ ਸਾਰੀ ਟੁੱਟਣ ਲੱਗ ਪੈਣਗੀਆਂ। ਜਿਵੇਂ ਆਪਾਂ ਦੇਖਦੇ ਹਾਂ ਆਪਣੇ ਕੋਲ ਲੇਜ਼ਰ ਹੈਗੀ ਆ ਸ਼ੁਰੂਆਤ 'ਤੇ ਤਾਂ ਉਹ ਇੱਕ ਹੀ ਕੋਰੰਟ ਸੋਰਸ ਦੀ ਤਰ੍ਹਾਂ ਬਿਹੇਵ ਕਰਦੀ ਹੈ ਅਤੇ ਲਾਸਟ 'ਤੇ ਜਾ ਕੇ ਉਹ ਟੁੱਟਣ ਲੱਗ ਪੈਂਦੀ, ਸੈਪਰੇਟ ਹੋਣ ਲੱਗ ਪੈਂਦੀ ਹੈ। ਜਿਵੇਂ ਕਿ ਫੋਰ ਐਗਜ਼ਾਮਪਲ ਆਪਾਂ ਗਰੁੱਪ ਵੈਲੋਸਿਟੀ ਨੂੰ ਦੇਖ ਲਈਏ, ਠੀਕ ਹੈ। ਇਸੇ ਟੌਪਿਕ 'ਚ ਅੱਗੇ ਆਪਣੇ ਕੋਲ ਮੈਕਸਵੈਲ ਇਕੁਏਸ਼ਨਸ ਆਉਂਦੀਆਂ। ਮੈਕਸਵੈਲ ਇਕੁਏਸ਼ਨਸ ਆਪਾਂ ਆਪਣੀ ਪਿਛਲੀਆਂ ਕਲਾਸਿਸ 'ਚ ਕਰਕੇ ਆ ਚੁੱਕੇ ਹਾਂ, ਆਪਾਂ ਸਾਰੀਆਂ ਲਰਨ ਕੀਤੀਆਂ ਹੋਈਆਂ। ਇੱਥੇ ਆਪਾਂ ਸਿਰਫ ਇਹਨਾਂ ਦਾ ਇੱਕ ਵਾਰੀ ਰਿਵਿਊ ਲਵਾਂਗੇ। ਅਗਰ ਮੈਂ ਡੀ ਇਕੁਅਲ ਟੂ ਐਪਸਾਈਲਨ ਈ ਵੈਕਟਰ ਐਂਡ ਬੀ ਵੈਕਟਰ ਇਕੁਅਲ ਟੂ ਮਿਊ ਐਚ ਵੈਕਟਰ ਇਹਨਾਂ 'ਚ ਹੀ ਪੁੱਟ ਕਰਦੇ ਹਾਂ ਤਾਂ ਆਪਾਂ ਨੂੰ ਆਹ ਸਾਰੀਆਂ ਇਕੁਏਸ਼ਨਸ ਮਿਲਣਗੀਆਂ, ਠੀਕ ਹੈ। ਉੱਪਰ ਵਾਲੀਆਂ 'ਚ ਅਗਰ ਮੈਂ ਆਹ ਵਾਲੀ ਦੋ ਵੈਲਿਊਜ਼ ਪੁੱਟ ਕਰਦਾ ਤਾਂ ਮੈਨੂੰ ਆਹ ਥੱਲੇ ਵਾਲੀਆਂ ਇਕੁਏਸ਼ਨਸ ਮਿਲਣਗੀਆਂ। ਸਿਗਨੀਫਿਕੈਂਸ ਆਫ ਮੈਕਸਵੈਲ ਇਕੁਏਸ਼ਨਸ ਆਪਾਂ ਨੂੰ ਕੀ ਕਹਿੰਦਾ ਦੇਖਦੇ ਹਾਂ ਆਪਾਂ। The Maxwell equations are the electromagnetic carry. They are the same significance as Newton's law of motion have the mechanics and the three laws of thermodynamics. ਜਿਹੜੀ ਮੈਕਸਵੈਲ ਇਕੁਏਸ਼ਨਸ ਆ ਆਪਾਂ ਨੂੰ ਉਹੀ ਸਾਰਾ ਕੁਝ ਦੱਸਦੀਆਂ ਜਿਹੜੇ ਨਿਊਟਨਸ ਲਾ ਆਫ ਮੋਸ਼ਨ ਨੇ ਆਪਾਂ ਨੂੰ ਦੱਸਿਆ ਹੋਇਆ ਮਕੈਨਿਕਸ 'ਚ, ਐਂਡ ਥਰਮੋਡਾਇਨਮਿਕ ਮਤਲਬ ਕਿ ਮਕੈਨਿਕਸ ਨੇ ਦੱਸਿਆ। ਦ ਡਿਵੈਲਪਮੈਂਟ ਆਫ ਦਿਸ ਇਕੁਏਸ਼ਨ ਮੈਕਸਵੈਲਸ ਡਿਊ heavily on the circuits relations with the Faraday experimental studies in electromagnetism. ਇਹ ਮੈਕਸਵੈਲ ਵੀ ਆਪਾਂ ਨੂੰ ਉਹ ਸਾਰਾ ਕੁਛ ਦੱਸਦੀਆਂ ਜਿਹੜੀ ਫੈਰਾਡੇ ਐਕਸਪੈਰੀਮੈਂਟਲ ਸਟੱਡੀਜ਼ 'ਚ ਦੱਸਿਆ ਗਿਆ। ਹੀ ਮੇਡ ਇਹ ਬੋਥ ਇੰਡਕਟਿਵ ਐਜ਼ ਵੈਲ ਐਜ਼ ਫਿਜ਼ੀਕਲ ਰੀਜ਼ਨਿੰਗ। ਇਹ ਆਪਾਂ ਨੂੰ ਇੰਡਕਟਿਵ ਵੀ ਦੱਸਦੀਆਂ ਔਰ ਫਿਜ਼ੀਕਲ ਰੀਜ਼ਨਿੰਗ ਦੇ ਬਾਰੇ ਵੀ ਦੱਸਦੀਆਂ। However, the equations were not accepted for both 15 years till 1888 when Hertz demonstrated that the electromagnetic waves could produce as predicted by Maxwell. ਮੇਨ ਆਪਾਂ ਨੂੰ ਇਸ ਪੂਰੇ ਪੈਰੇ 'ਚ ਆਹੀ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਵੀ ਆਪਾਂ ਨੂੰ ਨਿਊਟਨਸ ਇਹਨਾਂ ਸਾਰਿਆਂ ਨੇ ਦੱਸਿਆ ਸੀ ਉਹੀ ਸਾਰਾ ਮੈਕਸਵੈਲ ਨੇ ਦੱਸਿਆ। ਅਤੇ ਇੱਥੋਂ ਬਾਕੀ ਆਪਾਂ ਇਹ ਚੀਜ਼ ਇੰਪੋਰਟੈਂਟ ਨਹੀਂ ਹੈਗੀ, ਇੱਥੋਂ ਦੇਖਦੇ ਹਾਂ ਆਪਾਂ Maxwell, the main significance. These equations lies the fact that conclusion obtained on the basis of these found excellent agreement with experimental observation. Also, where Newton's law of motion need modification. ਉਹ ਕੀ ਕਹਿੰਦਾ ਮੈਕਸਵੈਲ ਨੇ ਵੀ ਆਪਦੀ ਮਤਲਬ ਕਿ ਥਿਊਰੀ ਦੱਸੀਆਂ ਸੀ, ਨਿਊਟਨ ਨੇ ਵੀ ਦੱਸੀਆਂ ਸੀ, ਪਰ ਨਿਊਟਨ ਨੂੰ ਟਾਈਮ ਦੇ ਨਾਲ ਆਪਣੀ ਜਿਹੜੀ ਥਿਊਰੀਜ਼ ਹੈ ਉਹਨਾਂ ਨੂੰ ਮੋਡੀਫਿਕੇਸ਼ਨ ਕਰਨ ਦੀ ਲੋੜ ਪਈ, ਪਰ ਜਿਹੜੀ ਮੈਕਸਵੈਲ ਇਕੁਏਸ਼ਨਸ ਹੈ ਉਹਨਾਂ ਨੂੰ ਚੇਂਜ ਕਰਨ ਦੀ ਕੋਈ ਲੋੜ ਨਹੀਂ ਪਈ। ਇਸ ਕਰਕੇ ਆਪਾਂ ਮੈਕਸਵੈਲ ਇਕੁਏਸ਼ਨ ਨੂੰ ਜ਼ਿਆਦਾ ਯੂਜ਼ 'ਚ ਲੈਂਦੇ ਹਾਂ। ਮੈਕਸਵੈਲ ਇਕੁਏਸ਼ਨ ਆਰ ਇਨਵੇਰੀਐਂਟ ਅੰਡਰ ਲੋਰੈਂਟਸ ਟਰਾਂਸਫੋਰਮੇਸ਼ਨ। ਲੋਰੈਂਟ ਟਰਾਂਸਫੋਰਮੇਸ਼ਨ ਕੀ ਹੁੰਦੀ ਹੈ, ਆਪਣੇ ਕੋਲ ਦੋ ਪਲੇਨ ਹੈਗੇ ਆ, ਕੋਈ ਵੀ ਪਲੇਨ ਹੈ, ਜਦੋਂ ਪਲੇਨ ਮੋਸ਼ਨ ਦੇ ਅੰਦਰ ਆ ਜਾਂਦੇ ਆ ਅਤੇ ਜਿਹੜੀ ਉਹਨਾਂ ਦੇ ਅੰਦਰ ਦੀ ਆਪਾਂ ਚੀਜ਼ਾਂ ਡਿਫਾਈਨ ਕੀਤੀਆਂ ਉਹ ਕਿਸੇ ਹੋਰ ਥਾਂ 'ਤੇ ਜਾ ਕੇ ਕਿਸੇ ਹੋਰ ਪਲੇਨ ਆਫ ਮੋਸ਼ਨ 'ਚ ਜਾ ਕੇ ਚੇਂਜ ਨਾ ਹੋਣ, ਉਹਨੂੰ ਲੋਰੈਂਟਸ ਟਰਾਂਸਫੋਰਮੇਸ਼ਨ ਕਹਿੰਦੇ ਆ। ਅਤੇ ਮੈਕਸਵੈਲ ਇਕੁਏਸ਼ਨ ਉਹਦੇ ਅੰਦਰ ਜਾ ਕੇ ਵੀ ਚੇਂਜ ਨਹੀਂ ਹੁੰਦੀ ਹੈ, ਇਸ ਕਰਕੇ ਇਹਨਾਂ ਨੂੰ ਬਹੁਤ ਵਧੀਆ ਤਰ੍ਹਾਂ ਯੂਜ਼ 'ਚ ਲੈ ਕੇ ਆਉਂਦੇ ਆ ਫਿਜ਼ਿਕਸ 'ਚ। The scope of the equations is so vast to extend the elementary principles to the large-scale electromagnetic devices such as electric generators, electric motors, as well as the transmitters and receivers and radio waves, TV, radio aids. ਇਸ ਕਰਕੇ ਬਹੁਤ ਹਰੇਕ ਚੀਜ਼ਾਂ ਦੇ ਜਿਹੜੇ ਪ੍ਰਿੰਸੀਪਲ ਉਹਨਾਂ ਦੀ ਵਰਕਿੰਗ ਹੈਗੀ ਹੈ ਉਹਨਾਂ ਸਾਰਿਆਂ 'ਚ ਮੈਕਸਵੈਲ ਇਕੁਏਸ਼ਨਸ ਦਾ ਜ਼ਿਆਦਾ ਯੂਜ਼ ਹੁੰਦਾ ਹੈ। ਕੁਆਂਟਮ ਥਿਊਰੀ ਆਫ ਲਾਈਟ ਇਹ ਆਪਾਂ ਅਗਲੀ ਵੀਡੀਓ 'ਚ ਕਵਰ ਕਰਾਂਗੇ।